हाँ जी सत श्री अकाल सारिਆਂ ਨੂੰ ਤੁਹਾਡਾ ਟਰੈਕਟਰ ਮਾਡਲ ਜਿੰਦਾਬਾਦ ਚੈਨਲ ਤੇ ਸਵਾਗਤ ਆ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਵੀਡੀਓ ਚੰਗੀ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸ ਦਿਓ ਵੀਡੀਓ ਕਿੱਦਾਂ ਦੀ ਲੱਗੀ। ਹਾਂਜੀ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਚੈਨਲ ਦਾ ਲਿੰਕ ਦਿੱਤਾ ਗਿਆ ਹੈ, ਉਹ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਹੋਊਗਾ। ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਹਾਡਾ ਅੱਜ ਆਪਣੇ ਚੈਨਲ ਤੇ ਸਵਾਗਤ ਆ। ਇਹ ਵੀਡੀਓ 'ਚ ਦੱਸਦੇ ਹਾਂ ਜੀ ਆਪਾਂ ਇੱਕ ਕੋਠੇ ਦੇ ਉੱਪਰ ਪੋਰਸ਼ਨ ਬਣਾਇਆ ਏ। ਆ ਵੇਖ ਸਕਦੇ ਤੁਸੀਂ ਇਹਨਾਂ ਖਾਲੀ ਥਾਂ ਹੈ ਤੇ ਆਹ ਜਿਹੜੀ ਆਪਾਂ ਪੱਥਰ ਦੀ ਸਲੇਟ ਹੁੰਦੀ ਆ ਵਾਲੀ ਇਹ ਲਾ ਕੇ ਸੀਮੈਂਟ ਨਾਲ ਤੇ ਇਹਦੇ 'ਚ ਆਪਾਂ ਸਾਰੀ ਜੀ ਮਿੱਟੀ ਪਾਵਾਂਗੇ। ਜਦੋਂ ਵੀ ਮੀਂਹ ਆਵੇ ਜਾਂ ਕੋਈ ਹਨੇਰੀ ਮੀਂਹ ਮੂੰਹ ਦੇ ਵਿੱਚ ਜਿਹੜੀ ਮਿੱਟੀ ਇਸ ਤੋਂ ਬਾਹਰ ਨਾ ਆਵੇ। ਤੇ ਇੱਧਰ ਆਪਣੇ ਆ ਟਰੈਕਟਰ ਖੜੇ ਆ, ਆਹ ਟਰੈਕਟਰ ਨਾਲ ਆਪਾਂ ਟਰਾਲੀ 'ਚੋਂ ਭਰ ਕੇ ਮਿੱਟੀ ਲਿਆ ਕੇ ਤੇ ਇੱਧਰ ਦੀ ਉੱਤੋਂ ਦੀ ਟਪਾ ਕੇ ਇਹ ਸਾਰਾ ਭਰਾਂਗੇ ਤੇ ਇਹਦੇ ਵਿੱਚ ਕਰਾਹਾ ਲਾਵਾਂਗੇ। ਤੇ ਇਹ ਵੀਡੀਓ 'ਚ ਤਾਂ ਤੁਹਾਨੂੰ ਆਪਾਂ ਇਹੀ ਦੱਸਣਾ ਸੀਗਾ ਜਿਹੜਾ ਆਪਾਂ ਪੋਰਸ਼ਨ ਬਣਾਇਆ ਏ ਤੇ ਇਹ ਪੋਰਸ਼ਨ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਦੱਸ ਦਿਓ ਜੇ। ਤੇ ਬਾਕੀ ਆਪਣੇ ਆ ਟਰੈਕਟਰ ਖੜੇ ਆ ਇੱਧਰ, ਇਹ ਵੇਖ ਸਕਦੇ ਹੋ ਤੁਸੀਂ। ਹਾਂਜੀ ਆਪਣੇ ਆ ਜਿਹੜੇ ਸਮਾਨ ਆ ਆਪਣਾ ਜਿਹੜਾ ਕਰਾਹਾ ਇਸ ਦੀ ਵੀਡੀਓ ਰਹਿੰਦੀ ਸੀਗੀ ਵਰਕਿੰਗ ਵਾਲੀ, ਇਹ ਦੋਵੇਂ ਪਾਸੇ ਪੈਂਦਾ ਕਿਸ ਤਰ੍ਹਾਂ ਕੰਮ ਕਰਦਾ ਏ। ਜਿਹੜਾ ਆਪਣਾ ਜੌਂਡੀਆ ਟਰੈਕਟਰ ਖ਼ਰਾਬ ਹੋਣ ਕਰਕੇ ਇਹ ਟਰੈਕਟਰ ਦੀ ਖਿਚਾਈ ਨਹੀਂ ਹੋ ਰਹੀ ਜਿਹੜੀ, ਤੇ ਇਸੇ ਕਰਕੇ ਹੁਣ ਆਪਾਂ ਜਿਹੜਾ 36 ਟਰੈਕਟਰ ਬਣਾ ਰਹੇ ਹਾਂ ਉਸ ਦੇ ਮਗਰ ਇਸ ਦੀ ਵੀਡੀਓ ਲੈ ਕੇ ਆਵਾਂਗੇ ਪਾ ਕੇ। ਇਹ ਆਪਾਂ ਜਿਹੜੀ ਇੱਥੇ ਮਿੱਟੀ ਪਾਵਾਂਗੇ ਇਸ ਦੇ ਨਾਲ ਪੱਧਰ ਕਰਾਂਗੇ ਤੇ ਤੁਸੀਂ ਆਪਣੇ ਇਸੇ ਚੈਨਲ ਨਾਲ ਜੁੜੇ ਰਹਿਣਾ ਤੇ ਉਹ ਵੀਡੀਓ ਵੀ ਆਉਂਦੀਆਂ ਰਹਿਣਗੀਆਂ ਅੱਗੇ। ਤੇ ਹੁਣ ਤਾਂ ਆਪਾਂ ਸਭ ਤੋਂ ਪਹਿਲਾਂ ਅਗਲੀ ਨੈਕਸਟ ਵੀਡੀਓ 'ਚ ਆਪਾਂ ਇਹੀ ਮਿੱਟੀ ਸੱਟਾਂਗੇ ਆਹ ਟਰਾਲੀ ਨਾਲ ਤੇ ਉਹ ਟਰੈਕਟਰ ਨਾਲ ਜਿਹੜਾ ਪਰੇ ਤਿਆਰ ਹੋਣ ਵਾਲਾ ਏ ਤੇ ਇੱਥੋਂ ਦੀ ਆਪਾਂ ਚੜਾਵਾਂਗੇ। ਤੇ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ 'ਚ। ਵੀਡੀਓ ਵੇਖਣ ਲਈ ਧੰਨਵਾਦ। ਬਾਕੀ ਤੁਹਾਨੂੰ ਪੋਰਸ਼ਨ ਹੀ ਜਿਹੜਾ ਵਧੀਆ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਅੱਗੇ ਆਪਾਂ ਹੌਲੀ ਹੌਲੀ ਇਹ ਤਿਆਰ ਕਰਦੇ ਰਹਾਂਗੇ। ਧੰਨਵਾਦ ਦੋਸਤੋ।